सिकंदर तो नहीं जी, मैं तो नाम दा ही हाँ क्योंकि असी लोग सारे मानते हैं दुनिया में कोई सिकंदर नहीं। हाँ, वक्त सिकंदर होता है। ये दर्शकों के परमात्मा के सच्चे पातशाह परवरदिगार के बनाए हुए सिकंदर हाँ। एक्चुअली उस जमाने के सिंगिंग लाइन जी है, गायकी की लाइन, वो बाली वधिया नहीं सी मन्नी जाती क्योंकि पैसा नहीं सी उहदे विच, वो सिर्फ रोटी का ही फिक्र पिया रहिंदा सीगा कि पूरी होएगी। पेमेंट्स बहुत घट हुंदियां सीगियां ते लोगों का मीडिया नहीं सी एडा वड्डा कि मीडिया ना होने करके लोगों को ज़्यादा दूर दूर तक नहीं सी पता हुंदा। इस करके वो चाहते नहीं सी कि मैं सिंगर बना, मेरी भी इच्छा नहीं सी उदों, मेरे शौक से मैं पायलट बना कि सुनियार जिथे सोना घटदा है ना उत्थे कंकर जरूर डिगदी है सोने की। सो जिथे उन्होंने 15-20-25 शागिर्द सीखण आउंदे हुंदे सीगे, वो जो लैसन पापा सिखाउंदे हुंदे सी उन्होंने मैं बाहर खड़ के दरवाजे दे नाल डोर दे नाल बाहर खड़ के चोरी चोरी सुनता रहिंदा हुंदा सीगा। 8-20 ते मैनूं कोई नहीं सी जानदा ते 10 वजे मैं पंजाब दा स्टार सीगा। क्या बात है, वो परमात्मा दी कृपा। हुण मैनूं महसूस होया वी जिहड़ी पछम तों नेहरी चलदी आ पंजाब च जरूर पहुँचदी है इंडिया च। हुण सिंगल ट्रैक दा ट्रेंड आ गया। हुण मैनूं खतरा इह है वी सिंगल ट्रैक दे विच इक अस्थाई ते दो अंतरे हुंदे ने, वी किते शॉर्ट हुंदा हुंदा इह ना होवे कि कल्ली अस्थाई होवे मुखड़ा ही आवे गाणे दा, अंतरिआं नूं वी माइनस कर देण। सत श्री अकाल जी, मैं आभा शर्मा तुहाडा सारिआं दा स्वागत करदी हाँ साडे खास प्रोग्राम पंजाबी बाइट्स दे विच। ते अज दे इस प्रोग्राम दे विच मैं तुहाडी मुलाकात करवाण वाली हाँ साडे पंजाबी सभ्याचार दे गायक यानी कि मन्ने जाण वाले थंब ते गायकी दे सिकंदर। जी हाँ बिल्कुल, सरदूल सिकंदर साहब दे नाल। सत श्री अकाल सरदूल जी। सत श्री अकाल जी, की हाल चाल है? मेहरबानी, तुसीं सुणाओ सारे पंजाबी बाइट्स दे जिन्ने वी साडे व्यूज ने दर्शक ने सारिआं नूं मेरी पोह माग दी निघी धुप वर्गी सत श्री अकाल आदाब प्रणाम सलाम कबूल हो। बस थोड़ी यही गायकी दे सारे यही तरीके दे फैन आ, जिहदे तुसीं विच एकदम सारे शब्द बोल जांदे हो ना यही तरीके दे अज तक भी सारे तुहाडे फैन ने। मेहरबानी है जी, क्योंकि इन्हीं की कृपा से सजे हम हैं, नहीं मोसो गरीब करो और परे। ये सब साडे दर्शक जिहड़े ने साडे चाहण वाले, इन्हां दी मेहरबानी है, इन्हां दा नजरे करम है साडे दे उत्ते कि बात अब तक बनी हुई है। क्या बात है, क्या बात है, बहुत बहुत स्वागत है एक बार फिर तो। मेहरबानी, थैंक यू वेरी मच। अच्छा सिकंदर साहब, सब तो पहली गल कि मैं बहुत ज़्यादा छोटी हाँ और मैंने थोड़ा लग भी रहा कि मैं थोड़ा किदा पूछूंगी की पूछूंगी क्योंकि शायद मैं इतों तक की जिंदगी बारे इन चीज़ा शायद थोड़ियाँ पता भी ना हो। तो शुरुआत करते हैं कि सब तो पहला मतलब किदा गायकी दे सिकंदर बन गए तुसी? सिकंदर तो नहीं जी, मैं तो नाम दा ही हाँ क्योंकि असी लोग सारे मानते हैं दुनिया में कोई सिकंदर नहीं। हाँ, वक्त सिकंदर होता है। ये दर्शकों के परमात्मा के सच्चे पातशाह परवरदिगार के बनाए हुए सिकंदर हाँ और बने तो मैं समझदा नहीं कि बने हुए हैं। ये है भी जो गायकी का शुरू तो खानदान के विच चले आ रहा, फादर साहब ग्रैंड फादर, मेरे फादर साहब श्री सागर मस्ताना और मेरे ग्रैंड फादर श्री राले खान, उन्होंने फादर श्री करम बख्श, उन्होंने फादर श्री करीम बख्श, मतलब ये सारा खानदान गायकी का खानदान चले आ रहा। मेरे वड्डे जिहड़े वडेरे सीगे वह महाराजा पटियाले दे दरबारी क्लासीकल गवैये रहे ने सारे, और इस लाइट क्लासीकल विच आना और फोक वल आना ये सिर्फ गुस्ताखी मेरे कोलों होई है, अदरवाइज साडे घर दे विच क्लासीकल तो बाहर गाना अलाउ नहीं सीगा। अच्छा, ते फिर वो एक शेर है ना बहादुर शाह जफर साहब का कि तू भी बदल जा जफर, कि जमाना बदल गया। वो फिर जमाने के नाल नाल बदलना पिया अपने आप को, हौली हौली गायकी की स्ट्रगल करते करते अजे तक स्टिल स्ट्रगल ही कर रहे हैं। गायकी आई नहीं ना, गाना आया तो ना लगता कि इस उम्र च आएगा। एक उम्र के विच तां इह है वी सुनना ही आ जाए तो इन्ना ही बहुत आता है, गाना तो बहुत वड्डी दूर की गल है। सो जे अज थोड़ा बहुत गा भी रहे हैं तो एक गुरबाणी की लाइन है कि रोटियां कारण पूरे साल, इस रोटी रोजी का मसला है। गायकी बहुत दूर है, सिंगिंग बहुत दूर है, इस करके ये सफर हौली हौली चलता चलता वो पता ही नहीं लगे कि साढ़े चाहण वाले ने सरदूल तो सिकंदर किमें बना दिया। ये उन्होंने मेहरबानी है, उन्होंने नजरे करम, उन्होंने जरा नवाजी है। मतलब मैं जो पढ़िया थोड़े फादर साहब तबला मास्टर से बहुत वधिया वाले है ना, उस तो बाद तो तबला मास्टर से है, मतलब तुसी अचानक गायकी वाल किदा म्यूजिशियन इस साइड ते वाल क्यों नहीं? एक्चुअली फादर साहब सागर मस्ताना जी वो मल्टी टैलेंट से, वो तबला भी जिन्ना वधिया बजाउंदे सी उन्ना ही हारमोनीयम, जिन्ना हारमोनीयम वधिया बजाउंदे सी उन्ना ही अच्छा गाउंदे सीगे। उन्हां कोल शागिर्द आउंदे हुंदे सीगे
ਸਿੱਖਣ ਵਾਸਤੇ ਤੇ ਉਹ ਐਕਚੁਅਲੀ ਉਸ ਜ਼ਮਾਨੇ ਦੇ ਵਿੱਚ ਸਿੰਗਿੰਗ ਲਾਈਨ ਜਿਹੜੀ ਹੈ ਗਾਇਕੀ ਦੀ ਲਾਈਨ ਉਹ ਵਾਲੀ ਵਧੀਆ ਨਹੀਂ ਸੀ ਮੰਨੀ ਜਾਂਦੀ ਕਿਉਂਕਿ ਪੈਸਾ ਨਹੀਂ ਸੀ ਉਹਦੇ ਵਿੱਚ ਉਹ ਸਿਰਫ ਰੋਟੀ ਦਾ ਹੀ ਫਿਕਰ ਪਿਆ ਰਹਿੰਦਾ ਸੀਗਾ ਕਿ ਪੂਰੀ ਹੋਏਗੀ ਪੇਮੈਂਟਸ ਬਹੁਤ ਘੱਟ ਹੁੰਦੀਆਂ ਸੀਗੀਆਂ ਅਤੇ ਲੋਕਾਂ ਦਾ ਕੋਈ ਮੀਡੀਆ ਨਹੀਂ ਸੀ ਐਡਾ ਵੱਡਾ ਕਿ ਮੀਡੀਆ ਨਾ ਹੋਣ ਕਰਕੇ ਲੋਕਾਂ ਨੂੰ ਜ਼ਿਆਦਾ ਦੂਰ ਦੂਰ ਤੱਕ ਨਹੀਂ ਸੀ ਪਤਾ ਹੁੰਦਾ ਇਸ ਕਰਕੇ ਉਹ ਚਾਹੁੰਦੇ ਨਹੀਂ ਸੀ ਕਿ ਮੈਂ ਸਿੰਗਰ ਬਣਾ ਮੇਰੀ ਵੀ ਇੱਛਾ ਨਹੀਂ ਸੀ ਉਦੋਂ ਮੇਰੇ ਸ਼ੌਕ ਸੀਗਾ ਮੈਂ ਪਾਇਲਟ ਬਣਾ ਅੱਛਾ ਜੀ ਹਾਂਜੀ ਮੈਂ ਉਦੋਂ ਵੀ ਛੋਟਾ ਹੁੰਦਾ ਵੀ ਗਰੀਬੀ ਦੇ ਜਦੋਂ ਪੁਰਜ਼ੋਰ ਗਰੀਬੀ ਦੇ ਦਿਨ ਸੀਗੇ ਉਦੋਂ ਵੀ ਜਹਾਜ਼ ਉਡਾਉਂਦਾ ਸੀ ਜਿਹੜੇ ਨਾਲੀ 'ਚ ਲੈਂਡ ਹੁੰਦੇ ਸੀਗੇ ਸਾਰੇ ਜਹਾਜ਼ ਉਹ ਤਾਂ ਅੱਜ ਕੱਲ੍ਹ ਸਾਰੀਆਂ ਚੀਜ਼ਾਂ ਉੱਡੀ ਗਈਆਂ ਬਿਲਕੁਲ ਹਾਂਜੀ ਮਤਲਬ ਉਹ ਬਰਸਾਤ ਦੇ ਪਾਣੀ 'ਚ ਲੈਂਡ ਹੁੰਦੇ ਸੀ ਸਾਰੇ ਜਹਾਜ਼ ਅਤੇ ਆਹਿਸਤਾ ਆਹਿਸਤਾ ਵੀ ਸਿਆਣੇ ਬਜ਼ੁਰਗ ਕਹਿੰਦੇ ਆ ਕਿ ਸੁਨਿਆਰ ਜਿੱਥੇ ਸੋਨਾ ਘਟਦਾ ਨਾ ਉੱਥੇ ਕੰਕਰ ਜ਼ਰੂਰ ਡਿੱਗਦੀ ਹੈ ਸੋਨੇ ਦੀ ਸੋ ਜਿੱਥੇ ਉਹਨਾਂ ਦੇ 15-20-25 ਸ਼ਾਗਿਰਦ ਸਿੱਖਣ ਆਉਂਦੇ ਹੁੰਦੇ ਸੀਗੇ ਉਹ ਜੋ ਲੈਸਨ ਪਾਪਾ ਸਿਖਾਉਂਦੇ ਹੁੰਦੇ ਸੀ ਉਹਨਾਂ ਨੂੰ ਮੈਂ ਬਾਹਰ ਖੜ ਕੇ ਦਰਵਾਜ਼ੇ ਦੇ ਨਾਲ ਡੋਰ ਦੇ ਨਾਲ ਬਾਹਰ ਖੜ ਕੇ ਚੋਰੀ ਚੋਰੀ ਸੁਣਦਾ ਰਹਿੰਦਾ ਹੁੰਦਾ ਸੀਗਾ ਸੋ ਜਦੋਂ ਉਹਨਾਂ ਨੂੰ ਬ੍ਰੇਕ ਹੁੰਦੀ ਸੀ ਟੀ ਬ੍ਰੇਕ ਜਾਂ ਕੋਈ ਵੀ ਬਾਹਰ ਕਿਤੇ ਅੰਦਰ ਬਾਹਰ ਅੰਦਰ ਜਾਣਾ ਅਤੇ ਮੈਂ ਚੋਰੀ ਚੋਰੀ ਫਿਰ ਉਹ ਜਾ ਕੇ ਉਹੀ ਸਰਗਮ ਜਿਹੜੀ ਉਹਨਾਂ ਨੂੰ ਦੱਸਦੇ ਹੁੰਦੇ ਸੀ ਮੈਂ ਉਹ ਕੱਢ ਲੈਂਦਾ ਹੁੰਦਾ ਸੀਗਾ ਪਰ ਡਰਦਾ ਹੁੰਦਾ ਸੀ ਪਾਪਾ ਤੋਂ ਵੀ ਇਹ ਸੁਣਨਗੇ ਤਾਂ ਗੁੱਸਾ ਹਾਂ ਵੀ ਕਹਿਣਗੇ ਵੀ ਜਦ ਮੈਂ ਤੈਨੂੰ ਕਿਹਾ ਨਹੀਂ ਕਰਨਾ ਤੂੰ ਕਿਉਂ ਕਰ ਰਿਹਾ ਸੋ ਇੱਕ ਜਦੋਂ ਉਹ ਫਰੈਸ਼ ਹੋਣ ਲਈ ਜਾਂਦੇ ਹੁੰਦੇ ਸਾਰੇ ਬਾਹਰ ਤਾਂ ਪਾਪਾ ਵੀ ਚਲੇ ਜਾਂਦੇ ਸੀਗੇ ਵੀ ਮੈਨੂੰ ਟਾਈਮ ਮਿਲ ਜਾਂਦਾ ਸੀਗਾ ਉਹ ਇੱਕ ਵਾਰੀ ਸ਼ਗਿਰਦ ਉਹਨਾਂ ਦੇ ਚਲੇ ਗਏ ਫਰੈਸ਼ ਹੋਣ 'ਤੇ ਪਾਪਾ ਬਾਹਰ ਵਾਸ਼ਰੂਮ ਚਲੇ ਗਏ ਅਤੇ ਮੈਂ ਕਿਹਾ ਕਿਤੇ ਬਾਹਰ ਚਲੇ ਗਏ ਅਤੇ ਉਹ ਇੱਕ ਬਹੁਤ ਔਖੀ ਸਰਗਮ ਸੀਗੀ ਮੈਂ ਉਹ ਉਹਨਾਂ ਦੇ ਸ਼ਾਗਿਰਦ ਕੱਢ ਰਹੇ ਸੀਗੇ ਅਤੇ ਉਹ ਉਹਨਾਂ ਤੋਂ ਨਹੀਂ ਸੀ ਨਿਕਲ ਰਹੀ ਉਹ ਬੜੀ ਮੁਸ਼ਕਿਲ ਔਰ ਫਾਸਟ ਸੀਗੀ ਉਹ ਅੱਜ ਵੀ ਜਿਹੜੇ ਮਿਊਜ਼ਿਕ ਨਾਲ ਤਾਲਕ ਰੱਖਦੇ ਆ ਮਿਊਜ਼ਿਕ ਨਾਲ ਮੁਹੱਬਤ ਰੱਖਦੇ ਨੇ ਉਹਨਾਂ ਨੂੰ ਪਤਾ ਉਹ ਆਸਾ ਦੀ ਆਸਾ ਰੱਖਦੀ ਸਰਗਮ ਹੈ ਇੱਦਾਂ ਦੀ ਕੋਈ ਫਾਸਟ ਸੀਗੀ ਬਹੁਤ ਸਰਗਮ ਅਤੇ ਉਹ ਮੈਂ ਚੁੱਪ ਕਰਕੇ ਉਹ ਕੱਢਣ ਲੱਗ ਪਿਆ ਅੱਛਾ ਪਿੱਛੇ ਪਾਪਾ ਆ ਗਏ ਅੱਛਾ ਮੈਂ ਕਿਹਾ ਵੀ ਹੁਣ ਤੇਰੇ ਮੇਜਰ ਕਾਰਡ ਲੱਗਣਗੇ ਇੱਥੇ ਸੋ ਮੈਂ ਡਰ ਕੇ ਉੱਠ ਗਿਆ ਕਹਿੰਦੇ ਇੱਧਰ ਇੱਧਰ ਮੈਂ ਕਿਹਾ ਹਾਂਜੀ ਕਹਿੰਦੇ ਗਾ ਦੁਬਾਰਾ ਅੱਛਾ ਮੈਂ ਕਿਹਾ ਗਲਤੀ ਹੋ ਗਈ ਪਾਪਾ ਮੈਂ ਅੱਗੇ ਤੋਂ ਨਹੀਂ ਗਾਉਂਦਾ ਕਹਿੰਦੇ ਨਹੀਂ ਦੁਬਾਰਾ ਗਾ ਮੈਂ ਕਿਹਾ ਵੀ ਇਹ ਦੁਬਾਰਾ ਮੇਰੇ ਤੋਂ ਸੁਣਨਗੇ ਨੇ ਫਿਰ ਮਾਰਨਾ ਸ਼ੁਰੂ ਕਰਨਗੇ ਹੈ ਨਾ ਵੀ ਰੰਗੀਆਂ 'ਤੇ ਫੜਿਆ ਮੈਨੂੰ ਇਹਨਾਂ ਨੇ ਅਤੇ ਚਲੋ ਮੈਂ ਗਾਣਾ ਸ਼ੁਰੂ ਕੀਤਾ ਉਹਨਾਂ ਨੇ ਮੈਨੂੰ ਗੋਦ 'ਚ ਲੈ ਲਿਆ ਅੱਛਾ ਕਹਿੰਦੇ ਚਲੋ ਠੀਕ ਹੈ ਕਰ ਲੈ ਤੂੰ ਕੋਈ ਨਹੀਂ ਅਤੇ ਫਿਰ ਹੌਲੀ ਹੌਲੀ ਉਹਨਾਂ ਨੇ ਕਰਾਉਣਾ ਸ਼ੁਰੂ ਕਰ ਦਿੱਤਾ ਉਹ ਕੀਰਤਨ ਕਰਦੇ ਸੀਗੇ ਅੱਛਾ ਜੀ ਅਤੇ ਮੈਂ ਕੀਰਤਨ ਹੌਲੀ ਹੌਲੀ ਨਾਲ ਕੀਰਤਨ ਕਰਨਾ ਸ਼ੁਰੂ ਕਰਦਾ ਤਿੰਨ ਬ੍ਰਦਰ ਅਸੀਂ ਸੀਗੇ ਵੱਡੇ ਭਾਅ ਜੀ ਗਮਦੂਰ ਭਾਅ ਜੀ ਅਤੇ ਛੋਟਾ ਭਰਪੂਰ ਅਤੇ ਮੈਂ ਸਭ ਤੋਂ ਛੋਟਾ ਅਸੀਂ ਫਿਰ ਕੀਰਤਨ ਕਰਨਾ ਸ਼ੁਰੂ ਕਰਦਾ ਅਤੇ ਕੀਰਤਨ ਤੋਂ ਬਾਅਦ ਫਿਰ ਕੀਰਤਨ ਦੇ ਟਾਈਮ ਦੇ ਵਿੱਚ ਪਤਾ ਨਹੀਂ ਮਾਲਕ ਨੇ ਕਿੱਥੋਂ ਮੇਰੇ ਦਿਮਾਗ 'ਚ ਉਹ ਗੱਲ ਪਾਈ ਕਿ ਪੰਜਾਬੀ ਸਿੰਗਿੰਗ ਦੇ ਵਿੱਚ ਮਮਿਕਰੀ ਨਹੀਂ ਸੀ ਹੁੰਦੀ ਹਾਂਜੀ ਮੈਂ ਪਹਿਲੀ ਵਾਰ ਮਮਿਕਰੀ ਕੀਤੀ ਰੋਡਵੇਜ਼ ਦੀ ਲਾਰੇ ਹਾਂਜੀ ਉਹ 7-8 ਕਲਾਕਾਰਾਂ ਦੀਆਂ ਆਵਾਜ਼ਾਂ ਦੇ ਵਿੱਚ ਮੈਂ ਗਾਈ ਸੀਗੀ ਅਤੇ ਫਿਰ ਉਹ ਰਿਕਾਰਡ ਹੋਈ ਰਿਕਾਰਡ ਹੋ ਕੇ ਬਹੁਤ ਖੂਬ ਚੱਲੀ ਉਹ ਇੰਨਾ ਕੁ ਚੱਲੀ ਵੀ ਰੋਡਵੇਜ਼ ਦੀ ਲਾਰੀ ਮੇਰੇ ਲਈ ਜੰਬੋ ਜੈਟ ਸਿੱਧ ਹੋਈ 747 ਮੇਰੇ ਲਈ ਉਹ ਬਣੀ ਉਹ ਅੱਜ ਵੀ ਮੈਂ ਕਿਤੇ ਵੀ ਵਰਲਡ ਦੇ ਵਿੱਚ ਜਾਣਾ ਟੂਰ 'ਤੇ ਸ਼ੋਅ ਕਰਨ ਵਾਸਤੇ ਜਿੰਨੀ ਦੇਰ ਉਹ ਰੋਡਵੇਜ਼ ਦੀ ਲਾਰੀ ਆਈਟਮ ਨਹੀਂ ਹੋ ਜਾਂਦੀ ਉੰਨੀ ਦੇਰ ਪ੍ਰੋਗਰਾਮ ਇਹਨੂੰ ਕੰਪਲੀਟ ਹੁੰਦਾ ਸੋ ਇਹ ਸਫ਼ਰ 'ਤੇ ਤੁਰਦਾ ਤੁਰਦਾ ਫਿਰ ਅੱਗੇ ਤੋਂ ਅੱਗੇ ਇੱਥੋਂ ਤੱਕ ਆ ਗਿਆ ਰੋਡਵੇਜ਼ ਦੀ ਲਾਰੀ ਤੋਂ ਬਾਅਦ ਸਿਕੰਦਰ ਸਾਹਿਬ ਅੱਗੇ ਕਿੱਦਾਂ ਕਦਮ ਕਦਮ ਆਪਣਾ ਪਲਾਂਗ ਪੁੱਟਦੇ ਗਏ ਫਿਰ ਰੋਡਵੇਜ਼ ਦੀ ਲਾਰੀ ਜਦੋਂ ਆਈ ਉਹ ਮੈਨੂੰ ਉਹਦਾ ਜ਼ਿਆਦਾ ਬੈਨੀਫਿਟ ਨਹੀਂ ਮਿਲਿਆ ਪਹਿਲਾਂ ਪਹਿਲਾਂ ਉਹ ਐਲ ਪੀ ਰਿਕਾਰਡ ਹੁੰਦੇ ਸੀਗੇ ਵੱਡੇ ਉਹ ਆਇਆ ਸੀਗਾ ਅਤੇ ਉਹ ਚੱਲਿਆ ਬਹੁਤ ਬਹੁਤ ਮਾਰਕੀਟ ਦੇ ਵਿੱਚ ਹਿੱਟ ਹੋਇਆ ਪਰ ਉਹਦਾ ਮੈਨੂੰ ਬੈਨੀਫਿਟ ਇਸ ਕਰਕੇ ਨਹੀਂ ਮਿਲਿਆ ਲੋਕਾਂ ਨੂੰ ਪਤਾ ਹੀ ਨਹੀਂ ਸੀ ਇੱਕ ਬੰਦੇ ਨੇ ਗਾਇਆ ਹੋਇਆ ਅੱਛਾ ਉਹ ਕਹਿੰਦੇ ਲੋਕ ਆਪਣੀ ਆਪਣੀ ਕਹਾਣੀਆਂ ਸਟੋਰੀਜ਼ ਬਣਾਉਣ ਲੱਗ ਗਏ ਇਹ ਕੰਪੀਟੀਸ਼ਨ ਹੋਇਆ ਸੀਗਾ ਉੱਥੇ ਸਦੀਕ ਸਾਹਿਬ ਮਾਣਕ ਸਾਹਿਬ ਇਹ ਸਾਰੇ ਗੁਰਦਾਸ ਮਾਨ ਗਏ ਹੋਏ ਸੀਗੇ ਉਹਨਾਂ ਨੇ ਇੱਕ ਇੱਕ ਪਹਿਰਾ ਸਭ ਤੋਂ ਗਵਾਇਆ ਇਹ ਰਿਕਾਰਡ ਉਦੋਂ ਦਾ ਕਹਿੰਦੇ ਉਹ ਫਿਰ ਮੈਂ ਕਿਹਾ ਮੈਂ ਇੰਨਾ ਮਿਹਨਤ ਕੀਤੀ ਮੈਨੂੰ ਤਾਂ ਇਹਦਾ ਕੋਈ ਕ੍ਰੈਡਿਟ ਹੀ ਨਹੀਂ ਮਿਲ ਰਿਹਾ ਉਹ ਬਾਈ ਚਾਂਸ ਜੋ ਪਰਮਾਤਮਾ ਨੇ ਲਿਖਿਆ ਹੁੰਦਾ ਨਾ ਸਾਰਾ ਉਹਦਾ ਪਲੈਨ ਹੁੰਦਾ ਸਾਰਾ ਜਲੰਧਰ ਦੂਰਦਰਸ਼ਨ ਹੁੰਦਾ ਸੀਗਾ ਉਦੋਂ ਇਕੱਲਾ ਅਤੇ ਉਹਦੇ ਵਿੱਚ ਇੱਕ ਪ੍ਰੋਗਰਾਮ ਚੱਲਦਾ ਸੀਗਾ ਕੱਚ ਦੀਆਂ ਮੁੰਦਰਾਂ ਉਹੀ ਇੱਕ ਪ੍ਰੋਗਰਾਮ ਐਸਾ ਹੁੰਦਾ ਸੀਗਾ ਵੀਕਲੀ ਜਿਹੜੇ ਲੋਕ ਉਹ ਪੌਣੇ ਕੁ 8 ਵਜੇ ਚੱਲਦਾ ਹੁੰਦਾ ਸੀ 7:30 ਵਜੇ ਲੋਕ ਉਹਦੇ ਅੱਗੇ ਬਹਿ ਜਾਂਦੇ ਵੀ ਅੱਜ ਉਹ ਪ੍ਰੋਗਰਾਮ ਹੋਣਾ ਵਰਾਇਟੀ ਪ੍ਰੋਗਰਾਮ ਹੁੰਦਾ ਸੀਗਾ ਉਸ ਪ੍ਰੋਗਰਾਮ ਦੇ ਵਿੱਚ ਕੋਈ 3-4 ਮਿੰਟ ਜੇ ਕੋਈ ਆ ਜਾਂਦਾ ਸੀ ਤਾਂ ਉਹ ਪੰਜਾਬ ਦਾ ਹਿੱਟ ਕਲਾਕਾਰ ਹੋ ਜਾਂਦਾ ਅਤੇ ਉਹ ਜਿਹੜੀ ਮੇਰੀ ਆਈਟਮ ਸੀ ਉਹ 14 ਮਿੰਟ ਦੀ ਸੀਗੀ ਮੈਨੂੰ 4 ਗਾਣਿਆਂ ਦਾ ਟਾਈਮ ਮਿਲਿਆ ਉਹਦੇ ਵਿੱਚ
ਸੋ ਉਹ 8:45 ਤੋਂ ਸ਼ੁਰੂ ਹੁੰਦਾ ਸੀ, ਅਬਾਊਟ 9:45 ਖਤਮ ਹੁੰਦਾ ਸੀਗਾ। ਉਹ ਮੇਰੀ ਆਈਟਮ ਇਨ ਬਿਟਵੀਨ ਆਈ, ਮਤਲਬ ਉਹ 8:15 ਜਾਂ 8:20 ਤੇ ਆਈ। 8:20 ਤੋਂ 8:20 ਤੇ ਮੈਨੂੰ ਕੋਈ ਨਹੀਂ ਸੀ ਜਾਣਦਾ ਤੇ 10:00 ਮੈਂ ਪੰਜਾਬ ਦਾ ਸਟਾਰ ਸੀਗਾ। ਕੀ ਬਾਤ ਹੈ! ਉਹ ਪ੍ਰਮਾਤਮਾ ਦੀ ਕਿਰਪਾ ਨਾਲ। ਉਹ ਫਿਰ ਜਦੋਂ ਟੀਵੀ ਤੇ ਆਇਆ ਵੀ ਇਹ ਤਾਂ ਇੱਕੋ ਬੰਦੇ ਨੇ ਗਾਇਆ ਸਾਰਾ, ਫਿਰ ਉਦੋਂ ਥੋੜ੍ਹਾ ਜਿਹਾ ਹਿਲਜੁਲ ਸ਼ੁਰੂ ਹੋਈ ਅਤੇ ਮੈਂ ਆਪਣੇ, ਮੇਰਾ ਉਹਦੀ ਮੈਰਿਜ ਨਹੀਂ ਸੀ ਹੋਈ, ਇਨ ਲਾਜ਼ ਮੈਂ ਆਇਆ ਸੀਗਾ, ਰੋਪੜ ਮੈਂ ਆਇਆ ਸੀਗਾ ਜਦੋਂ ਉਹ ਆਈਟਮ ਆਈ। ਉਦੋਂ ਜਦੋਂ ਆਈਟਮ ਟੀਵੀ ਤੋਂ ਹੋ ਕੇ ਗਈ, ਉਹ ਸਾਰਾ ਮੁਹੱਲਾ ਉਹਨਾਂ ਦੇ ਘਰ ਆ ਗਿਆ, ਨੂਰੀ ਹੋਰਾਂ ਦੇ। ਉਹ ਜਿਹੜਾ ਤੁਹਾਡੇ ਮੁੰਡਾ ਆਉਂਦਾ ਹੁੰਦਾ ਕਾਲਾ ਜਿਹਾ, ਉਹ ਕਹਿੰਦੇ ਟੀਵੀ 'ਤੇ ਆਇਆ ਜੀ, ਕਹਿੰਦੇ ਉਹ ਤਾਂ ਬਹੁਤ ਵਧੀਆ ਗਾਇਆ, ਉਹਨੇ ਤਾਂ ਇਹ ਕਰਤਾ, ਉਹਨੇ ਉਹ ਕਰਤਾ। ਉਹ ਫਿਰ ਮੈਂ ਬੱਸ 'ਚ ਜਾਣਾ ਸੀਗਾ ਆਪਣੇ ਪਿੰਡ ਨੂੰ ਰੋਪੜ ਤੋਂ। ਉਹ ਬੱਸ ਕਾਲਜ ਦੇ ਸਟੂਡੈਂਟਸ ਦੀ ਭਰੀ ਹੋਈ ਸੀਗੀ ਅਤੇ ਮੈਂ ਉਹ 'ਚ ਚੜ੍ਹ ਗਿਆ, ਸੀਟ ਹੈ ਨਹੀਂ ਸੀ, ਖੜ੍ਹ ਗਿਆ ਵਿੱਚ। ਉਹ ਘੁਸਰ ਮੁਸਰ ਹੋਣ ਲੱਗ ਪਈ ਬੱਸ 'ਚ ਵੀ ਆਹ ਬੰਦਾ ਇਹ ਜਿਹਾ, ਇਹ ਟੀਵੀ 'ਤੇ ਆਇਆ ਸੀਗਾ। ਉਹ ਕੁਛ ਕਹੀ ਜਾਣ ਕੁੜੀਆਂ ਮੁੰਡੇ, ਲੈ ਉਹ ਜੇ ਟੀਵੀ 'ਤੇ ਆਉਂਦਾ ਬੱਸ 'ਚ ਥੋੜ੍ਹਾ ਆਏਗਾ। ਬਿਲਕੁਲ, ਹਾਂਜੀ। ਉਹ ਜਦੋਂ ਹੋ ਗਿਆ ਪੂਰਾ ਕਲੀਅਰ ਹੋ ਗਿਆ ਵੀ ਉਹੀ ਹੈ, ਫਿਰ ਡਰਾਈਵਰ ਕਹੇ ਤੂੰ ਮੇਰੇ ਕੋਲ ਆ ਜਾ ਇੰਜਣ 'ਤੇ ਬਹਿ ਜਾ, ਉਹ ਕੋਈ ਮੁੰਡਾ ਕਹੇ ਜੀ ਤੂੰ ਭਾਅ ਜੀ ਤੁਸੀਂ ਇੱਥੇ ਬਹਿ ਜਾਓ, ਤੂੰ ਇੱਥੇ ਬਹਿ ਜਾ, ਮਤਲਬ ਫਿਰ ਮੈਨੂੰ ਇਹ ਲੱਗਿਆ ਪਰਮਾਤਮਾ ਇਹ ਤੇਰਾ ਕਰਮ ਸ਼ੁਰੂ ਹੋ ਗਿਆ। ਬਿਲਕੁਲ, ਹੈ ਨਾ। ਫਿਰ ਉਸ ਤੋਂ ਬਾਅਦ ਨਿਊ ਈਅਰ ਦੇ ਪ੍ਰੋਗਰਾਮ ਸ਼ੁਰੂ ਹੋ ਗਏ ਜਲੰਧਰ ਦੂਰਦਰਸ਼ਨ ਦੇ। ਜਲੰਧਰ ਦੂਰਦਰਸ਼ਨ ਦੇ ਨਿਊ ਈਅਰ ਦੇ ਪ੍ਰੋਗਰਾਮ ਇੱਦਾਂ ਹੁੰਦੇ ਸੀਗੇ ਕਿ 28th-29th December ਨੂੰ ਲੋਕ ਐਂਟੀਨੇ ਠੀਕ ਕਰਨ ਲੱਗ ਪੈਂਦੇ ਸੀਗੇ। ਬਿਲਕੁਲ ਬਿਲਕੁਲ, ਕਿਉਂ? ਕਿਉਂਕਿ 31 December ਦਾ ਪ੍ਰੋਗਰਾਮ ਆਉਣਾ ਅਤੇ ਉਹਦੇ ਵਿੱਚ ਸ਼ੁਰੂ ਹੋ ਕੇ ਗਾਣੇ ਆਉਣੇ ਅਤੇ ਫਿਰ ਪਰਮਾਤਮਾ ਨੇ ਬਾਂਹ ਫੜਦੇ ਇੱਧਰੋਂ ਐਲਬਮਸ ਆਈ ਗਈਆਂ, ਉੱਧਰੋਂ ਟੀ ਵੀ ਚੱਲਦਾ ਰਿਹਾ ਅਤੇ ਅੱਜ ਇੱਥੇ ਤੱਕ, ਅੱਜ ਇਸ ਟੀ ਵੀ 'ਤੇ ਪਹੁੰਚਾ ਦਿਓ। ਥੈਂਕ ਯੂ, ਥੈਂਕ ਯੂ। ਸਿਕੰਦਰ ਸਾਹਿਬ ਆਏ ਹੋਣ, ਜਿੱਥੋਂ ਸ਼ੁਰੂਆਤ ਹੋਈ ਇੰਨਾ ਫੇਮਸ ਅਤੇ ਉਹ ਤੁਹਾਡੇ ਕੋਲ ਸੁਣਿਆ ਜਾਵੇ, ਇੱਦਾਂ ਤਾਂ ਹੋ ਹੀ ਨਹੀਂ ਸਕਦਾ ਜੀ। ਬਿਲਕੁਲ, ਕਿਉਂਕਿ ਇਹ ਤਾਂ ਮੈਂ ਤੁਹਾਨੂੰ ਜਿਵੇਂ ਪਹਿਲਾਂ ਦੱਸਿਆ ਵੀ ਮੈਂ ਵਰਲਡ 'ਚ ਕਿਤੇ ਵੀ, ਕੈਨੇਡਾ, ਅਮਰੀਕਾ, ਜਰਮਨ, ਇੰਗਲੈਂਡ, ਕੁਵੈਤ, ਡਬਈ, ਮਸਕਟ, ਬਹਿਰੀਨ, ਆਸਟ੍ਰੇਲੀਆ, ਆਸਟ੍ਰੇਲੀਆ, ਨਾਰਵੇ, ਡੈਨਮਾਰਕ, ਬੈਂਕੋਕ, ਸਿੰਗਾਪੁਰ, ਜਿੱਥੇ ਵੀ ਜਾਈਏ ਸ਼ੋਅ ਕਰਨ ਵਾਸਤੇ, ਉੰਨੀ ਦੇਰ ਸ਼ੋਅ ਇਨਕੰਪਲੀਟ ਰਹਿੰਦਾ, ਮਤਲਬ ਉੱਠਦੇ ਹੀ ਨਹੀਂ ਲੋਕ। ਉਹ ਕਹਿੰਦੇ ਉਹ ਰੋਲੀ ਤਿਲਰ ਤਾਂ ਗਾਈ ਨਹੀਂ, ਬਿਲਕੁਲ ਵੀ ਉਹ ਗਾਏਗੇ ਤਾਂ ਪੂਰੇ ਹੋਏਗਾ ਨਾ। ਪਰ ਸੋ ਮੈਂ ਯਮਲਾ ਜੀ ਦੀ ਰੋਡਵੇਜ਼ ਦੀ ਲਾਰੀ ਮੈਂ ਤੁਹਾਨੂੰ ਸੁਣਾਉਣਾ, ਕਿਉਂਕਿ ਇੰਨਾ ਟਾਈਮ ਨਹੀਂ ਹੈ ਕਿ ਉਹ ਸਾਰੀ ਗਾਈ ਜਾਵੇ। ਯਮਲਾ ਜੀ ਦਾ ਆਪਣਾ ਸਟਾਈਲ ਔਰ ਸਾਡੇ ਪੰਜਾਬੀ ਗਾਇਕੀ ਦੇ ਬਾਬਾ ਬੋਲ ਨੇ ਸੱਚੇ ਪਾਤਸ਼ਾਹ ਆਪਣੇ ਚਰਨਾਂ 'ਚ ਨਿਵਾਸ ਦੇਣ ਉਹਨਾਂ ਨੂੰ। ਹੋਇਆ ਗੀ ਰੋਡ ਵੇਜ ਦੀ ਲਾਰੀ, ਆ ਗੀ ਰੋਡ ਵੇਜ ਦੀ ਲਾਰੀ, ਓਏ ਨਾ ਕੋਈ ਸ਼ੀਸ਼ਾ ਤੇ ਨਾ ਕੋਈ ਬਾਰੀ, ਇਹਦੀ ਕਿਹੜੇ ਰੂਟ ਦੀ ਤਿਆਰੀਆਂ, ਕਿਹੜੇ ਰਸਤੇ ਪੈਣੀਆਂ, ਲੰਮੇ ਸਫ਼ਰ 'ਤੇ ਜਾਣਾ ਏ ਕਿ ਲੋਕਲ ਰਹਿਣੀ, ਆ ਉਹ ਬੀਬੀ ਬਹਿ ਵੀ ਜਾ ਚੁੱਪ ਕਰਕੇ ਨੀ, ਉਹ ਬੀਬੀ ਬਹਿ ਵੀ ਜਾ ਭਾਈ ਬਹਿ ਵੀ ਜਾ ਬੀਬੀ ਬਹਿ ਵੀ ਜਾ, ਉਹ ਬੀਬੀ ਬਹਿ ਵੀ ਜਾ ਚੁੱਪ ਕਰਕੇ, ਅਸੀਂ ਤਾਂ 20 ਜਣਿਆਂ ਨੇ ਮਰ ਮਰ ਕੇ, ਉਹ ਧੱਕੇ ਦੇ ਨਾਲ ਸਿੱਟਾਂ ਰਿੱਟ ਕਰਕੇ ਇੱਥੇ ਮਸਾਂ ਲਿਆਂਦੀ ਆ, ਹੁਣ ਕਿਵੇਂ ਮੈਂ ਕਹਿ ਦੇਵਾਂ ਕਿ ਮੋਗੇ ਜਾਂਦੀ ਆ। ਰੋਸ਼ਨ ਸਾਗਰ ਤੇ ਮੇਰੇ ਫਾਦਰ ਸ਼੍ਰੀ ਸਾਗਰ ਮਸਤਾਨਾ, ਉਹ ਦੋਨੋਂ ਬਹੁਤ ਭਰਾ ਬਣੇ ਹੋਏ ਸੀਗੇ ਆਪਸ ਵਿੱਚ, ਤੇ ਅਸੀਂ ਉਹ ਦੋ ਸਾਗਰਾਂ ਦੀਆਂ ਦੋ ਲਹਿਰਾਂ ਅਸੀਂ ਛੋਟੀ ਛੋਟੀਆਂ, ਅਤੇ ਉਹਨਾਂ ਦਾ ਆਪਸ ਵਿੱਚ ਹੀ ਪਿਆਰ ਹੋਣ ਕਰਕੇ ਆਉਣਾ ਜਾਣਾ ਸੀ ਘਰ ਦੇ ਵਿੱਚ। ਉਹ ਕਿਸੇ ਹੋਰ ਗਰੁੱਪ 'ਚ ਕੰਮ ਕਰਦੇ ਸੀਗੇ ਅਤੇ ਮੈਂ ਕਿਸੇ ਹੋਰ ਗਰੁੱਪ 'ਚ ਕੰਮ ਕਰਦਾ ਸੀਗਾ, ਅਤੇ ਹੌਲੀ ਹੌਲੀ ਉਹ ਦੋਨਾਂ ਘਰਦਿਆਂ ਨੇ ਸੋਚਿਆ ਵੀ ਕਿਉਂ ਨਾ ਆਪਾਂ ਹੋਰ ਗਰੁੱਪ 'ਚ ਕੰਮ ਕਰਦੇ ਹਾਂ, ਆਪਣਾ ਗਰੁੱਪ ਬਣਾਈਏ ਇੱਕ ਇਕੱਠਾ। ਚਲੋ ਇੱਕ ਮੇਰੇ ਕਜ਼ਨ ਸੀਗੇ, ਮੇਰੇ ਤਾਇਆ ਜੀ ਦੇ ਬੇਟੇ, ਉਹਨਾਂ ਦੀ ਮੈਰਿਜ 'ਤੇ ਅਸੀਂ ਇਕੱਠੇ ਹੋਏ, ਕੋਈ ਰਿਹਰਸਲ ਨਹੀਂ, ਕਈ ਮਿਲੇ ਨਹੀਂ, ਪਹਿਲੀ ਵਾਰ ਮਿਲ ਰਹੇ ਹਾਂ, ਪਹਿਲੀ ਵਾਰ ਸਟੇਜ 'ਤੇ, ਕੋਈ ਪ੍ਰੈਕਟਿਸ ਨਹੀਂ ਕੀਤੀ ਗਾਣੇ ਇਕੱਠੇ ਡਿਊਟ ਗਾਉਣ ਦੀ, ਔਰ ਉਦੋਂ ਅਸੀਂ ਡੂਇਟ ਵੀ ਜਿਹੜੇ ਉਦੋਂ ਪਾਪੂਲਰ ਸਿੰਗਰ ਸੀਗੇ ਉਹਨਾਂ ਦੇ ਗਾਉਂਦੇ ਹੁੰਦੇ ਸੀਗੇ, ਅਤੇ ਮਿਲੇ ਸਟੇਜ 'ਤੇ ਘੰਟੇ ਬਾਅਦ, ਮਿਲੇ ਘਰ ਘੰਟੇ ਬਾਅਦ ਸਟੇਜ 'ਤੇ, ਉਹ ਤੋਂ ਬਾਅਦ ਹੌਲੀ ਹੌਲੀ ਸ਼ੁਰੂ ਕੀਤਾ ਗਾਣਾ,
तो फिर गाना गाँवते गाँवते चलो ये इदा हो गया तो फिर इदा हो गया। अच्छा मैं सुनना चाहिए कि थोड़े दो बेटे दोनों हुण हाँ जी आने वाले ने पंजाबी इंडस्ट्री ਦੇ ਵਿੱਚ ਧਮਾਲ ਪਾਣ ਵਾਲੇ ਨੇ ਮਤਲਬ ਕੁਝ ਆ ਰਿਹਾ ਉਹਨਾਂ ਦਾ ਕੁਝ ਹੈਗਾ ਜੀ ਬਿਲਕੁਲ ਅਪਕਮਿੰਗ ਜੀ ਬਿਲਕੁਲ ਕੁਝ ਮਤਲਬ ਗਾ ਰਹੇ ਨੇ ਅਪਨੇ ਮਿਊਜ਼ਿਕ ਵਿੱਚ ਸਾਰੰਗ ਸਿਕੰਦਰ ਹਾਂਜੀ ਉਹ ਉਹਨੇ ਮਿਊਜ਼ਿਕ ਕਰਦਾ ਹੈ ਹਜੇ ਫਿਲਹਾਲ ਬਸ ਉਹ ਸ਼ੁਰੂ ਕਰ ਰਹੇ ਨੇ ਗਾਣਾ ਕਿਉਂਕਿ ਮੈਂ ਕਿਹਾ ਸੀ ਨਾ ਵੀ ਸੁਨਿਆਰ ਜਿੱਥੇ ਸੋਨਾ ਘੜਦਾ ਕੰਕਰ ਡਿੱਗਦੀ ਹੈ ਉਹ ਵੀ ਉਸ ਕੰਕਰ ਦੇ ਦੋ ਛੋਟੇ ਛੋਟੇ ਟੁਕੜੇ ਨੇ ਛੋਟਾ ਅਲਾਪ ਸਿਕੰਦਰ ਬੜਾ ਸਾਰੰਗ ਤੇ ਹੁਣੇ ਉਹ ਮਿਊਜ਼ਿਕ ਉਹਨਾਂ ਦੇ ਮਿਊਜ਼ਿਕ 'ਚ ਗਾਣੇ ਚੱਲਦੇ ਪਏ ਆ ਦੋ ਤਿੰਨ ਉਹਨਾਂ ਦੇ ਚੈਨਲ 'ਤੇ ਐਜ਼ ਮਿਊਜ਼ਿਕ ਡਾਇਰੈਕਟਰ ਪਰ ਉਹ ਐਜ ਸਿੰਗਰ ਜਿਹੜੇ ਆ ਉਹ ਬਹੁਤ ਜਲਦੀ ਮੈਂ ਉਹਨਾਂ ਨੂੰ ਲਾਂਚ ਕਰ ਰਿਹਾ ਅਤੇ ਉਹ ਉਹਨਾਂ ਨੂੰ ਸਿਖਾਉਣ ਦੀ ਜ਼ਰੂਰਤ ਤਾਂ ਇਸ ਕਰਕੇ ਨਹੀਂ ਹੁੰਦੀ ਕਿਉਂਕਿ ਮੱਛੀ ਦੇ ਬੱਚੇ ਨੂੰ ਕੋਈ ਤਰਨਾ ਨਹੀਂ ਸਿਖਾਉਂਦਾ ਬਿਲਕੁਲ ਵੀ ਤਰਨਾ ਕਿੱਦਾਂ ਮੱਛੀ ਦਾ ਬੱਚਾ ਪਾਣੀ 'ਚ ਪੈਦਾ ਹੁੰਦਾ ਔਰ ਕਦੇ ਸੁਣਿਆ ਨਹੀਂ ਕਿ ਉਹ ਪੇਟ 'ਚੋਂ ਬਾਹਰ ਆਉਂਦਾ ਮੱਛੀ ਦੇ ਅਤੇ ਉਹ ਡੁੱਬ ਗਿਆ ਹੋਵੇ ਕਦੇ ਬਿਲਕੁਲ ਉਹ ਤਰਦਾ ਹੀ ਹੁੰਦਾ ਬਿਲਕੁਲ ਇਸ ਕਰਕੇ ਪਰਮਾਤਮਾ ਦੀ ਸੱਚੇ ਪਾਤਸ਼ਾਹ ਦੀ ਬੜੀ ਕਿਰਪਾ ਫਿਲਹਾਲ ਉਹ ਇਨਸਾਨ ਬਣਾ ਲਵਾਂ ਫਿਰ ਬਾਅਦ 'ਚ ਕਲਾਕਾਰ ਬਣ ਜਾਣ ਮਿਊਜ਼ਿਕ ਡਾਇਰੈਕਟਰ ਬਣ ਜਾਣ ਜੋ ਮਰਜ਼ੀ ਬਣ ਇਹ ਪਰਮਾਤਮਾ ਦੀ ਔਰ ਆਵਾਮ ਦੀ ਉਹਨਾਂ ਨਾਲ ਮੁਹੱਬਤ ਰਹੇਗੀ ਉਹ ਪਰਮਾਤਮਾ ਸੱਚੇ ਪਾਤਸ਼ਾਹ ਦੀ ਕਿਰਪਾ ਰਹੇਗੀ ਅਤੇ ਔਖਾ ਤਾਂ ਇਨਸਾਨ ਬਣਨਾ ਹੈ ਬਿਲਕੁਲ ਜੋ ਲਿਖਿਆ ਮੁਕੱਦਰ 'ਚ ਕਲਾਕਾਰੀ ਅਦਾਕਾਰੀ ਜੋ ਕਰਨੀ ਹੈ ਉਹ ਤਾਂ ਉਹਨੇ ਕਰਵਾ ਹੀ ਲੈਣੀ ਹੈ ਸੋ ਫਸਟ ਹੁੰਦਾ ਕਿ ਤੁਸੀਂ ਇਨਸਾਨ ਕਿੱਦਾਂ ਦੇ ਹੋ ਇਨਸਾਨ ਬਹੁਤ ਖੂਬਸੂਰਤ ਹੋਣਾ ਚਾਹੀਦਾ ਬੰਦੇ ਨੂੰ ਸੋ ਫਿਲਹਾਲ ਇਨਸਾਨ ਵੀ ਚੰਗੇ ਨੇ ਅਤੇ ਕਲਾਕਾਰ ਵੀ ਚੰਗੇ ਨੇ ਮੈਂ ਚੰਗਾ ਨਹੀਂ ਲੱਗਦਾ ਤਾਰੀਫ ਕਰਦਾ ਉਹਨਾਂ ਦੀ ਦੋਨੋਂ ਸੁਰੀਲੇ ਨੇ ਔਰ ਦੋਨੋਂ ਵਧੀਆ ਗਾਉਣ ਵਾਲੇ ਨੇ ਬਾਕੀ ਜਦੋਂ ਜਨਤਾ ਦੇ ਵਿੱਚ ਆਉਣਗੇ ਪਬਲਿਕ 'ਚ ਆਉਣਗੇ ਉਹ ਪਬਲਿਕ ਦਾ ਪਿਆਰ ਕਿਵੇਂ ਲੈਂਦੇ ਨੇ ਉਹ ਡਿਪੈਂਡ ਕਰਦਾ ਬਿਲਕੁਲ ਅੱਛਾ ਸਿਕੰਦਰ ਸਾਹਿਬ ਤੁਹਾਡਾ ਆਉਣ ਵਾਲਾ ਇੱਕ ਟਰੈਕ ਆ ਰਿਹਾ ਤੁਸੀਂ ਉਹਨੂੰ ਵੀ ਲਾਂਚ ਕਰ ਰਹੇ ਹੋ ਮਤਲਬ ਕਦੋਂ ਤੱਕ ਆ ਰਿਹਾ ਔਰ ਮਤਲਬ ਕਿੱਦਾਂ ਦਾ ਟਰੈਕ ਹੀ ਕੱਢਿਆ ਜਾਂ ਕੋਈ ਐਲਬਮ ਵਗੈਰਾ ਹੀ ਕੱਢੀ ਹੈ ਤੁਸੀਂ ਅੱਜ ਕੱਲ੍ਹ ਐਲਬਮ ਕਿੱਥੇ ਜੀ ਬਿਲਕੁਲ ਐਲਬਮ ਉਹ ਸਿੰਗਲ ਟਰੈਕ ਆਉਣੇ ਸ਼ੁਰੂ ਹੋ ਗਏ ਇਹ ਮੈਂ ਅੱਜ ਤੋਂ 25 ਸਾਲ ਪਹਿਲਾਂ ਅਮੈਰੀਕਾ 'ਚ ਦੇਖਿਆ ਸੀਗਾ ਕਿ ਸਿੰਗਲ ਟਰੈਕ ਆ ਰਹੇ ਨੇ ਹਾਂਜੀ ਉਦੋਂ ਯਕੀਨ ਨਹੀਂ ਸੀ ਉਹ ਸਿੰਗਲ ਟਰੈਕ ਦੇ ਵਿੱਚ ਕੀ ਹੋਏਗਾ ਸਿੰਗਲ ਟਰੈਕ ਦੇ ਵਿੱਚ ਬੰਦਾ ਕੀ ਵੇਰੀਏਸ਼ਨ ਦੇ ਸਕਦਾ ਕੀ ਵਰਾਇਟੀ ਦੇ ਸਕਦਾ ਉਹ ਕਹਿੰਦੇ ਜੀ ਇਹ ਗੋਰੇ ਤਾਂ ਸਿੰਗਲ ਟਰੈਕ ਹੀ ਕੱਢਦੇ ਆ ਪਰ ਮੈਂ ਹੁਣ ਮੈਨੂੰ ਮਹਿਸੂਸ ਹੋਇਆ ਵੀ ਜਿਹੜੀ ਪੱਛਮ ਤੋਂ ਹਨੇਰੀ ਚੱਲਦੀ ਹੈ ਉਹ ਪੰਜਾਬ 'ਚ ਜ਼ਰੂਰ ਪਹੁੰਚਦੀ ਹੈ ਇੰਡੀਆ 'ਚ ਹੁਣ ਸਿੰਗਲ ਟਰੈਕ ਦਾ ਟ੍ਰੈਂਡ ਆ ਗਿਆ ਹੁਣ ਮੈਨੂੰ ਖਤਰਾ ਇਹ ਹੈ ਵੀ ਸਿੰਗਲ ਟਰੈਕ ਦੇ ਵਿੱਚ ਇੱਕ ਅਸਥਾਈ ਅਤੇ ਦੋ ਅੰਤਰੇ ਹੁੰਦੇ ਨੇ ਵੀ ਕਿਤੇ ਸ਼ਾਰਟ ਹੁੰਦਾ ਹੁੰਦਾ ਇਹ ਨਾ ਹੋਵੇ ਕਿ ਇਕੱਲੀ ਅਸਥਾਈ ਹੋਵੇ ਮੁੱਖੜਾ ਹੀ ਆਵੇ ਗਾਣੇ ਦਾ ਅੰਤਰਿਆਂ ਨੂੰ ਵੀ ਮਾਈਨਸ ਕਰ ਦੇਣ ਸੋ ਮੈਂ ਮੇਰਾ ਇਹ ਪਹਿਲਾ ਟਰੈਕ ਹੈ ਇੱਕ ਸਿੰਗਲ ਟਰੈਕ ਅਦਰਵਾਈਜ਼ ਮੈਂ ਤਾਂ ਐਲਬਮ ਵੀ ਕਰਦਾ ਸੋ ਇਹ ਜੈਦੇਵ ਹੋਰੀ ਮੇਰੇ ਬਹੁਤ ਵਧੀਆ ਮਿਊਜ਼ਿਕ ਡਾਇਰੈਕਟਰ ਨੇ ਸਾਡਾ ਬਹੁਤ ਅੱਛਾ ਕੋਂਬੀਨੇਸ਼ਨ ਰਿਹਾ ਸ਼ੁਰੂ ਤੋਂ ਉਹਨਾਂ ਨਾਲ ਔਰ ਅਸੀਂ ਦੋਨੋਂ ਮੇਰੇ ਜਿਹੜੇ ਗੁਰੂ ਜੀ ਨੇ ਜਨਾਬ ਚਰਨਜੀਤ ਹੋਜਾ ਸਾਹਿਬ ਜਿਹਨਾਂ ਤੋਂ ਬਾਕਾਇਦਾ ਮੈਂ ਸਿੱਖਿਆ ਇਹ ਉਹ ਵੀ ਉਹਨਾਂ ਨਾਲ ਉਹਨਾਂ ਨੇ ਵੀ ਉਹਨਾਂ ਤੋਂ ਸਿੱਖਿਆ ਗੁਰੂ ਜੀ ਤੋਂ ਹੋਜਾ ਸਾਹਿਬ ਤੋਂ ਅਸੀਂ 17-18 ਸਾਲ ਇਕੱਠੇ ਉਹਨਾਂ ਨਾਲ ਰਹੇ ਗੁਰੂ ਜੀ ਨਾਲ ਸੋ ਜੈਦੇਵ ਹੋਰੀ ਨਾਲ ਮੇਰੀ ਟਿਊਨਿੰਗ ਬਹੁਤ ਹੈ ਇਸ ਕਰਕੇ ਜੈਦੇਵ ਜੀ ਹੋਰਾਂ ਦਾ ਮਿਊਜ਼ਿਕ ਹੈ ਔਰ ਹਰਮਨ ਇੱਕ ਨਵਾਂ ਲੜਕਾ ਉਹਨੇ ਇੱਕ ਫਿਲਮ ਪ੍ਰੋਡਿਊਸ ਕੀਤੀ ਸੀ ਪਤਾ ਨਹੀਂ ਰੱਬ ਕਿਹੜੇ ਰੰਗਾਂ ਦੇ ਵਿੱਚ ਰਹਾ ਸੀ ਉਹ ਲਿਖੀ ਵੀ ਉਹਨੇ ਆਪ ਸੀ ਗਾਣੇ ਵੀ ਉਹਨਾਂ ਨੇ ਆਪਣੇ ਪ੍ਰੋਡਿਊਸ ਵੀ ਆਪ ਕੀਤਾ ਸੀਗਾ ਇਸੇ ਤਰ੍ਹਾਂ ਪ੍ਰੋਡਿਊਸ ਵੀ ਉਹਨਾਂ ਨੇ ਗਾਣਾ ਇਹ ਆਪੇ ਕੀਤਾ ਲਿਖਿਆ ਵੀ ਉਹਨਾਂ ਦਾ ਔਰ ਬਹੁਤ ਵਧੀਆ ਲਿਖਿਆ ਹੋਇਆ ਮੈਂ ਹੁਣੇ ਪ੍ਰੈਸ ਕਾਨਫਰੰਸ ਦੇ ਵਿੱਚ ਮੈਂ ਦੱਸ ਰਿਹਾ ਸੀਗਾ ਕਿ ਅੱਜ ਦੇ ਜਿਹੜੇ ਗਾਣੇ ਆ ਉਹ ਜੋ ਮਰਜ਼ੀ ਕਹੀ ਜਾਂਦੇ ਆ ਲੜਕੀ ਨੂੰ ਜੋ ਦਿਲ ਆਉਂਦਾ ਕਹੀ ਜਾਂਦੇ ਆ ਵੀ ਹੁਣ ਕੋਈ ਸੌ ਮਜਬੂਰੀ ਹੋ ਸਕਦੀ ਹੈ ਬੰਦੇ ਦੀ ਕੋਈ ਭਰਾਵਾਂ ਦੀ ਇੱਜ਼ਤ ਪਿਓ ਦੀ ਚਿੱਟੀ ਪੱਗ ਮਤਲਬ ਖਾਨਦਾਨ ਦੀ ਇੱਜ਼ਤ ਹੁੰਦੀ ਹੈ ਕਈ ਵਾਰ ਬੰਦਾ ਉਹ ਸਾਰੇ ਖਾਨਦਾਨ ਨੂੰ ਮਿੱਟੀ 'ਚ ਮਿਲਾ ਕੇ ਇੱਕ ਪਿਆਰ ਨੂੰ ਇੱਕ ਪਾਸੇ ਨਹੀਂ ਰੱਖ ਸਕਦਾ ਹੈ ਨਾ ਉਹ ਤੰਜ਼ ਜਿਹੜੇ ਲੋਕ ਅੱਜ ਕੱਲ੍ਹ ਆਪਣੇ ਗਾਣਿਆਂ 'ਚ ਦਿੰਦੇ ਆ ਉਲਾਂਭੇ ਸ਼ਿਕਵੇ ਕਰਦੇ ਆ ਉਹ ਬੜੇ ਹੋਰ ਤਰ੍ਹਾਂ ਦੇ ਨੇ ਮੈਂ ਤੇਰੀਆਂ ਜਲੇਬੀਆਂ 'ਤੇ ਲੂਣ ਭੁੱਕ ਦੂੰਗਾ ਜਿਹੜੀ ਤੇਰੇ ਵਿਆਹ ਨੂੰ ਜਲੇਬੀਆਂ ਬਣ ਗਈਆਂ ਮੈਂ ਲੂਣ ਭੁੱਕ ਦੂੰਗਾ ਉਹਦੇ 'ਤੇ ਮੈਂ ਤੇਰਾ ਟੈਂਟ ਪਾੜ ਦਿਆਂਗਾ ਹੈ ਮੈਂ ਤੇਰੀ ਡੋਲੀ ਦੇ ਅੱਗੇ ਪੈ ਜਾਵਾਂਗਾ ਹਾਂਜੀ ਮਤਲਬ ਤਰ੍ਹਾਂ ਤਰ੍ਹਾਂ ਦੇ ਤੰਜ਼ ਮਤਲਬ ਇੱਦਾਂ ਦੇ ਮੈਂ ਸ਼ੁਰੂ ਤੋਂ ਜਿਹੜੇ ਤੰਜ਼ ਮੇਰੇ ਵੀ ਹੁੰਦੇ ਆ ਗਾਣਿਆਂ ਦੇ ਪਰ ਉਹ ਥੋੜ੍ਹੇ ਜਿਹੇ ਬਾਇੱਜ਼ਤ ਹੁੰਦੇ ਆ ਉਹ ਵੀ ਉਹ ਜਿਵੇਂ ਨਜ਼ਰਾਂ ਤੋਂ ਗਿਰਗੀ ਕੀ ਜਿਉਂ ਜ ਗਿਰਦੀ ਤਾਂ ਚੁੱਕ ਲੈਂਦੇ ਨਜ਼ਰਾਂ ਤੋਂ ਗਿਰਗੀ ਕੀ ਕਰੀਏ ਫੁੱਲਾਂ ਦੀ ਇਹ ਕੱਚੀਏ ਵਪਾਰ ਨੇ ਸਕੰਡਿਆਂ ਦੇ ਪਾਤਸ਼ਾਹ ਨੂੰ ਤੋਲਾਂ ਮਤਲਬ ਇੱਦਾਂ ਦੇ ਤੰਜ਼ ਇਹ ਵੀ ਇੱਦਾਂ ਦਾ ਤੰਜ਼ ਹੈ ਔਰ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਤੁਸੀਂ ਹਾਂਜੀ ਬਿਲਕੁਲ ਮੇਰੀ ਅੱਖੀਆਂ ਵਿੱਚ ਤੇਰੀ ਸੂਰਤ ਨਹੀਂ ਮੇਰੇ ਹੰਝੂਆਂ ਵਿੱਚ ਤੇਰਾ ਨਾਮ ਨਹੀਂ ਕਿਉਂ ਜਾਣਦੇ ਬਹਾਨੇ ਲੱਭਣੀਏ
जां तेरे ते कोई इल्जाम नहीं, जां तेरे ते कोई इल्जाम नहीं, जां तेरे ते कोई इल्जाम नहीं। वाह जी वाह, पहला ही सुपर डुपर हिट है तो। थैंक यू वेरी मच, थैंक्स। बहुत बढ़िया। ते सिकंदर साहब, थोड़ा जा समा काटा अपने को, ते जांदे जांदे अपने फैंस नु तुसी की मैसेज देना चाहोगे? जी मैं कहांगा, मैं तो उन्होंने दुआई देवांगा अपने फैंस नु कि तुसी जिथे भी हो, इंडिया च हो या अब्रॉड हो, जिथे भी रोजी रोटी ले गए हो, हमेशा चढ़दी कला च रहो, परमात्मा तुहानू तंदुरुस्ती देवे। और मेरी ये दुआ है कि तुहाडे बच्चे जिहड़े है वह पंजाबी ना भुलन, अपने वतन नू ना भुलन, अपने पंजाब की मिट्टी नू ना भुलन। और तुसी भी कोशिश करियो कि तुहाडे बच्चे तुहाडी मां बोली नू ना भुलन, क्योंकि जिहड़े मां बोली नू भुल जांदे रब उन्हां नू भुल जांदा हुंदा। इस करके अपने बच्चों नू जिन्ना प्यार कर दिओ पंजाबी च करिया करो, जिन्ने कि उन्हां नाल मुहब्बत करनी होवे प्यार नाल वो पंजाबी च करो। अदरवाइज़ मैं देखिया जी, मैनू बहुत घूमण दा मौका मिलदा, एक साल च कई टूर लाउणा पैंदा, लाउणे पैंदे अब्रॉड दे, वह फिर अपने पंजाबी बेचारे सिखाते तो अपने वालों है ना, वो फिर इंग्लिश पंजाबी मिक्स कर देंगे। छोटे छोटे बच्चे कहते डैड, कहना हाँ तेन मॉम मंगते इदा बोलते, फिर उदो चलो कोशिश तो करते ना, उन्होंने एफर्ट तो है ना पंजाबी बोलने की, पर हर पेरेंट्स उत्तर यह चाहता भी साढ़े बच्चे पंजाबी बोलन। इस करके साल दो साल बाद इंडिया चक्कर मार दिया कि साडा कल्चर इन्हों याद रहे। तो मैं परमात्मा अगे दुआ गो हाँ सच्चे पातशाह अगे कि वो तुहाडे बच्चों ते रहमत करन भी उन्होंने पंजाबी ना भुले, तुसी जिथे भी बैठे हो परमात्मा तुहानू चढ़दी कला च रखे, और जो भी तुहाडे कोल आए तुहानू मिलांगे। अपनियां अरदासां दे विच अपनियां दुआवां च मैनू शामिल रखियो, मैं तुहाडा अपना। थैंक यू वेरी मच, थैंक यू सो मच, तुसी अपना बहुत कीमती समा करके साडे मेहरबानी जी। जिन्हें भी पंजाबी बॉयज़ दे जिन्ना भी क्रू है तुहाडा ते जिन्हें भी क्रू है सारिआं नूं मेरा प्यार ते सत्कार, सति श्री अकाल। थैंक यू सो मच, थैंक यू सो मच। सो अगले हफ्ते फिर हाजिर होवांगे कोई अजिही शख्सियत दे नाल, तद तक लई दिओ इजाजत, सति श्री अकाल। साडा हर एक प्रोग्राम देखण ते साडे नाल जुड़न लई सबसक्राइब करो चैनल पंजाबी, ते नोटिफिकेशन लई बैल आइकन वाले बटन ते क्लिक करो।